ਉਵੇਂ ਵੀ ਬੁੱਕਦੇ ਆ ਨੀਵੇਂ ਵਾਲੀ ਝੁਕਦੇ ਆ ਰੋਕਿਆ ਨਾ ਰੁਕਦੇ ਆ ਤਾਂ ਹੀ ਗੁੱਡੀ ਚੜੀ ਐ 3-4 ਯਾਰ ਨੇ ਨੀ ਦੂਣੇ ਹਥਿਆਰ ਨੇ ਨੀ ਵੈਰੀ ਗੋਡੇ ਭਾਰਤੇ ਉਹਨਾਂ ਲਈ ਗੋ ਬੜੀ ਐ BBX1 ਚਾਸੀ ਐ ਨੀ ਗੱਲਬਾਤ ਖਾਸੀ ਐ ਨੀ ਪੂਰੀ ਬਦਮਾਸ਼ੀ ਐ ਨੀ ਗੁੰਡਿਆਂ ਦੇ ਚੀਫ ਭਾਵੇਂ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਸਾਡੇ ਉਹੀ ਸੇਮ ਬੀਫ ਨੇ ਆਓ ਚੱਲ ਵੀ ਐ ਫਨ ਵੀ ਐ ਪਿਆਰ ਵੀ ਐ ਗਨ ਵੀ ਐ ਲੜਨਾ ਤਾਂ ਮਨ ਵੀ ਐ ਮਿਲੇ ਜੇ ਕੋਈ ਚਾਹੁੰਦਾ ਐ ਵਾਧੂ ਐਵੇਂ ਖੁੱਲੇ ਹੋਣਾ ਹਵਾ ਵਿੱਚ ਝੁੱਲੇ ਹੋਣਾ ਇੱਕ ਗੱਲ ਭੁੱਲੇ ਹੋਣਾ ਮੂਸੇ ਵਾਲਾ ਚਾਹੁੰਦਾ ਐ ਜਾਣ ਗਿਆ